ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਹ ਡਿਜ਼ਾਈਨ ਬਣਦਾ ਬਹੁਤ ਆਸਾਨੀ ਨਾਲ ਅਤੇ ਦੇਖਣ ਨੂੰ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਦਾ। ਜਦ ਵੀ ਇਸ ਡਿਜ਼ਾਈਨ ਦੀ ਆਪਾਂ ਕੋਈ ਕੋਟੀ, ਜੈਕਟ ਜਾਂ ਸਵੈਟਰ ਤਿਆਰ ਕਰਦੇ ਹਾਂ ਤਾਂ ਦੇਖਣ ਨੂੰ ਬਿਲਕੁਲ ਉਸ ਦੀ ਰੈਡੀਮੇਡ ਲੁੱਕ ਬਣਦੀ ਹੈਗੀ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 12 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 2 ਕੁੰਡੇ ਵੱਧ। ਚਲੋ ਜੀ ਸ਼ੁਰੂ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਸਿੱਧੀ ਸਾਈਡ, पहला कुंडा बुनो, बिना बुने मत उतारो, ये तुहाडी अपनी मर्जी है, पर मैं इसनूं उल्टा बुनांगी। सारी सिलाई उल्टी बुनांगे। पहले 6 कुंडे डबल वाल पा के बुनांगे। देखो इस तरह 1 2, इस तरह डबल वाल पा के 1 2 3 4 5 6। अगले 6 कुंडे नॉर्मल उल्टे बुनांगे। 1 2 3 4 5 6। अगले 6 कुंडे ते डबल वाल पा के बुनांगे। 1 2 3 4 5 6। 6 कुंडे नॉर्मल उल्टे बुनांगे। 1 2 3 4 5 6। ये लास्ट का कुंडा बिना बुनिया उतारो, सीधा बुनो, पर मैं इसनूं उल्टा बुनांगी। दूसरी सिलाई उल्टी साइड, सारी सिलाई उल्टी उल्टी बुनांगे। पहला कुंडा उल्टा, 6 कुंडे डिजाइन दे। 1 2 3 4 5 6। ਜਿਹੜੇ 6 ਕੁੰਡਿਆਂ ਤੇ ਆਪਣੇ ਡਬਲ ਵਾਲ ਪਾਏ ਹੋਏ ਨੇ, 6 ਕੁੰਡਿਆਂ ਦੇ ਵਾਲ ਖੋਲਾਂਗੇ। 1 2 3 4 5 6 ਤੇ ਇਹਨਾਂ ਨੂੰ 6 ਕੁੰਡਿਆਂ ਨੂੰ ਵਾਪਸ ਅਸੀਂ ਸਿਲਾਈ ਚਲਾ ਕੇ ਉਲਟੇ ਬਣਾਂਗੇ। 1 2 3 4 5 6। 6 ਕੁੰਡੇ ਨੋਰਮਲ ਉਲਟੇ ਬਣਾਂਗੇ। 1 2 3 4 5 6। ਇਹ ਬਾਲ ਵਾਲੇ ਕੁੰਡਿਆਂ ਨੂੰ ਤੁਸੀਂ ਇਸ ਤਰ੍ਹਾਂ ਵੀ ਬੁਣ ਸਕਦੇ ਹੋ। ਦੇਖੋ ਇਸ ਤਰ੍ਹਾਂ ਵਾਲ ਬਾਅਦ 'ਚ ਖੋਲ ਸਕਦੇ ਹੋ, ਚਾਹੇ ਅੱਗੇ ਵਾਲ ਪਹਿਲਾਂ ਖੋਲ ਦਿਓ, ਚਾਹੇ ਬਾਅਦ ਵਿੱਚ ਵਾਲ ਖੋਲ ਦਿਓ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਤੁਹਾਨੂੰ ਦੋਹੇ ਤਰੀਕੇ ਦੱਸਦੇ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ ਉਸੇ ਤਰ੍ਹਾਂ ਬੁਣੋ। ਲਾਸਟ ਦਾ ਕੁੰਡਾ ਉਲਟਾ। तीसरी सिलाई सीधी साइड, पहला कुंडा उल्टा बुनांगे, धागा दूसरी साइड, सारी सिलाई सीधी सीधी बुन के कंप्लीट करांगे। लास्ट का कुंडा अपने वाल धागा करके उल्टा बुनांगे। चौथी सिलाई उल्टी साइड, सारी सिलाई उल्टी उल्टी बुन के कंप्लीट करांगे। पंजवीं सिलाई सीधी साइड, पंजवीं सिलाई दे विच डिजाइन की जगह चेंज करांगे। देखो पहला कुंडा उल्टा बुनांगे। पहली सिलाई दे विच आपां 6 कुंडे दे डबल वाल पाया सी, पर इस बार इस कुंडे नूं नॉर्मल उल्टा बुनांगे। 1 2 3 4 5 6। ਜਿਹੜੇ ਨੂੰ ਆਪਾਂ ਨੋਰਮਲ ਉਲਟਾ ਬੁਣਿਆ ਸੀ, ਇਸੇ ਕੁੰਡਿਆਂ ਤੇ ਡਬਲ ਵਾਲ ਪਾਵਾਂਗੇ। 1 2 3 4 5 6। ਜਿਨ੍ਹਾਂ ਦੇ ਡਬਲ ਵਾਲ ਪਾਇਆ ਸੀ ਉਹਨਾਂ ਨੂੰ ਨੋਰਮਲ 6 ਕੁੰਡਿਆਂ ਨੂੰ ਉਲਟਾ ਬੁਣਾਂਗੇ। 1 2 3 4 5 6। ਜਿਹੜੇ ਕੁੰਡਿਆਂ ਨੂੰ ਆਪਾਂ ਨੋਰਮਲ ਬੁਣੇ ਸੀ ਉਹਨਾਂ ਦੇ ਡਬਲ ਵਾਲ ਪਾਵਾਂਗੇ।
1 2 3 4 5 6 ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। ਸੇਮੀ ਸਿਲਾਈ ਉਲਟੀ ਸਾਈਡ ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹ ਬਲ ਵਾਲੇ ਕੁੰਡੇ ਜਿਸ ਤਰ੍ਹਾਂ ਤੁਹਾਨੂੰ ਬੁਣਨੇ ਸੌਖੇ ਲੱਗਣਗੇ ਉਸ ਤਰ੍ਹਾਂ ਬੁਣਿਓ। ਤੁਹਾਨੂੰ ਦੋਹੇ ਤਰੀਕੇ ਮੈਂ ਬੁਣਨ ਦੇ ਦੱਸ ਦਿੱਤੇ। ਨਾਰਮਲ ਕੁੰਡੇ ਨੇ ਜਿਹੜੇ ਉਹ 5 ਜਿਵੇਂ ਨਾਰਮਲ ਕੁੰਡੇ ਬੁਣਦੇ ਉਸੇ ਤਰ੍ਹਾਂ ਹੀ ਬੁਣਾਂਗੇ। ਸੱਤਵੀਂ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਉਲਟਾ ਧਾਗਾ ਦੂਸਰੀ ਸਾਈਡ ਸਾਰੀ ਸਿਲਾਈ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਉਲਟਾ। 8ਵੀਂ ਸਿਲਾਈ ਉਲਟੀ ਸਾਈਡ ਸਾਰੀ ਸਿਲਾਈ ਉਲਟੀ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਇਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।